ਜਦੋਂ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਸੱਚ ਦਿਸੂਗਾ ਲੋਕਾਂ ਨੂੰ, ਜਦੋਂ ਅਸੀਂ ਨੌਜਵਾਨ ਆਪਣੀ ਰਹਿਤ ਮਰਿਆਦਾ 'ਚ ਪੱਕੇ ਰਹਾਂਗੇ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਹਰ ਅਸੂਲ ਕਿਸੇ ਨੂੰ ਦਿਸੂਗਾ, ਅਤੇ ਫਿਰ ਪ੍ਰੇਰਨਾ ਦੀ ਜ਼ਰੂਰਤ ਨਹੀਂ, ਆਪੇ ਫੁੱਲ ਕੋਲ ਲੋਕ ਆਪੇ ਹੀ ਆਉਂਦੇ ਨੇ ਵੀ ਤੇਰੇ 'ਚ ਸੁਗੰਧੀ ਕਿੱਥੋਂ ਆਏ। ਤੁਸੀਂ ਆਪਣੀ ਜ਼ਿੰਦਗੀ ਨੂੰ ਉੱਚੀ ਸੁੱਚੀ ਬਣਾਓਗੇ ਤਾਂ ਤੁਹਾਡੇ ਵੱਲ ਵੇਖ ਕੇ ਲੋਕ ਬਣਨਗੇ। ਇੱਕ ਬਾਬਾ ਜਰਨੈਲ ਸਿੰਘ ਸਾਹਿਬ ਜਦੋਂ ਆਏ ਸੀ ਇਹਨਾਂ ਗੁਰਸਿੱਖਾਂ ਵੱਲ ਵੇਖ ਕੇ, ਜਿਹੜੇ ਕਾਮਰੇਡ ਲੋਕ ਸੀ ਨਾ ਕਾਮਰੇਡ, ਉਹਨਾਂ ਨੂੰ ਕਹਿਣਾ ਕੀ ਸੀ ਪਿਆ, ਉਹਨਾਂ ਨੂੰ ਪਤਾ ਲੱਗਾ ਸੀ ਵੀ ਕੋਈ ਸੱਚਾ ਸਿੱਖ ਆਇਆ ਜਿਹਦੀ ਜ਼ਿੰਦਗੀ 'ਚੋਂ ਸੱਚ ਦਿਸਦਾ ਹੈ। ਜਦੋਂ ਸਾਡੀ ਜ਼ਿੰਦਗੀ 'ਚ ਸੱਚ ਲੋਕਾਂ ਨੂੰ ਦਿਸੂਗਾ ਤਾਂ ਲੋਕ ਆਪੇ ਭੱਜੇ ਹੋਣਗੇ। ਤੁਸੀਂ ਆਪਣੇ ਨਾਲਦਿਆਂ ਨੂੰ ਵੇਖੋ, ਉਹਨਾਂ ਨੂੰ ਦੱਸੋ ਵੀ ਵੇਖੋ ਮੈਂ ਆਹ ਕੁਝ ਨਹੀਂ ਕਰਦਾ, ਇਹ ਬਰਿਆਈ ਆ, ਮੈਂ ਆਹ ਕੁਝ ਨਹੀਂ ਕਰਦਾ, ਇਹ ਬਰਿਆਈ ਹੈ। ਜਦੋਂ ਲੋਕ ਦੱਸਣਗੇ ਵੀ ਅੰਮ੍ਰਿਤ ਛਕਣ ਨਾਲ ਇਹਨਾਂ ਬਰਿਆਈਆਂ ਤੋਂ ਦੂਰ ਹੋ ਜਾਈਦਾ, ਲੋਕਾਂ ਨੂੰ ਪ੍ਰੇਰਨਾ ਨਹੀਂ ਪਊਗਾ, ਲੋਕ ਆਪੇ ਹੀ ਅੰਮ੍ਰਿਤ ਛਕ ਲੈਣਗੇ। ਸਤਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਸੰਸਾਰ, ਜਿਸ ਤਰ੍ਹਾਂ ਭਾਈ ਸਾਹਿਬ ਕਹਿੰਦੇ ਸਾਡਾ ਘਰ ਆ, ਇਹਦੀ ਸਫਾਈ ਕਰਨੀ ਹੈ। ਇੱਕ ਦਿਨ ਐਸਾ ਆਉਣਾ ਹੈ ਜੇ ਨਮੋ ਸਰਵ ਦੇਸੇ ਨਮੋ ਸਰਵ ਭੇਸ ਲਿਖਿਆ ਹੈ ਅਤੇ ਇਹ ਸੱਚ ਹੋਣਾ ਹੈ। ਹਰ ਦੇਸ਼ ਹਰ ਭੇਸ ਵਿੱਚ ਸਿੱਖੀ ਦਾ ਪਸਾਰਾ ਆਉਣਾ ਹੈ। ਸਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਸਾਡਾ ਮੁੱਢ ਸਾਡੀ ਜੜ੍ਹ ਸੱਚ ਆ ਅਤੇ ਸੱਚ ਨੇ ਇੱਕ ਦਿਨ ਫੈਲਣਾ ਹੈ। ਵਾਹਿਗੁਰੂ।